मैदानी सेब है भाई, ये ग्राउंड च जाके खाना। तुम पहले उस सेब नहीं सी बेच रहे? नहीं भाई, छोटा भरा वा मेरा। ये मंडी च किन्ने बच्चे खिला रहे तेरे प्यो ने भी? उथे केले भी बेच रहे। अज चिल्तन प्योर का की है जी गोगा जी? अज मेरे को चिल्तन प्योर का जी ए जी समर ग्लो लोशन। समर ग्लो यानी के आजकल जो समर चल रहा है? आज समर सीजन है। सियाने कहते ना समर का फल मीठा होता है। हाँ जी हाँ जी, वो कहते समर दियाँ छुट्टियाँ हो गई। हाँ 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 हाँ, दो मिनट समर कर। समर ग्लो है जी, बाहर रोशनी ते तेज धुप तुसी ला के बाहर निकलो ते तड़ा फेस इंज दा नहीं रहेगा। चलिए हुण आ चलिए जी, लो जी धुप ही चलिए अज। आओ जी आओ मेरे। अख ना कोई चपकावे मोबाइल नु पड़ थू पावे एनु हर वेले वेखी जावे लबेला टीवी। गल सुन मेरा पुत मेरा चाने सारी दुनिया गई एनु माने ए चैनल नंबर 1 ने लबेला टीवी। तंगी दे हालातां विच सब नू हसावे लोकां दे हसेली जेड़ा हर शहर विच जावे ओहो अलबेला ए। तंगी दे हालातां विच सब नू हसावे लोकां दे हसेली जेड़ा हर शहर विच जावे ओहो अलबेला ए। होए ते जुगतां दी बण दिक्कतां होए ते बिकियां दा नहीं कारोबार होए नू वेखदे समंदर। इधर धुप उधर आप पक जान गे साढ़े अठ केलिया का तू मेनू भी नाल लई जाना। बोली देन लग्या तू अन्ना सी यार, तू घूम, तू मेहनत मजदूरी कर रहा है, थोड़ा जा घूम। बोली लाउन लग्या नी तेनू पता लगा भी किदा दा सौदा वा, हुण घुमाई जाना थोड़ा जा घूम ते सही। तेनू कि लाना वा मेनू दस दे, ला दूंगा उ तेरे सेक ना पक्के खरे गल दे भाई वजन आ। चलो लवाओ तुहाडे नाल कोई बंदा हैगा ते बंदा हैगा भाजी, बंदे ही है ते भाजी। ये केला कित्थों आंदा है? ओ बाहर ट्रक खलोता उदे चों आंदा है। टंडो वाला यार तो भाई सैफ भेज दे। अच्छा अच्छा जी, इत्थे हाजी नदीम साहब आना आड़त है इत्थे रहमान रहमान साहब। अच्छा घूमो तो सही थोड़ा यार, घूमो की गल तेनू ਪੰਗੂੜੇ ਦੇ ਚੜਾਇਆ ਮੈਨੂੰ ਘੁੰਮ ਤੇ ਸਹੀ। ਤੂੰ ਯਾਰ ਰੋਟੀ ਨਹੀਂ ਕਮਾਉਣੀ ਆਪਣੀ ਬੱਚਿਆਂ ਦੀ? ਰੋਟੀ ਕਮਾਉਣੀ ਚੱਕਰ ਨਾ, ਰੋਟੀ ਕਮਾਉਣੀ ਆ ਮੈਂ। ਘੁੰਮ ਜ਼ਰਾ ਮੇਰਾ ਭਰਾ ਘੁੰਮ ਯਾਰ, ਅਕਲ ਕਰ ਭਾਈ, ਪਹਿਲਾਂ ਸੌਦਾ ਦੇਖੀਦਾ ਹੁੰਦਾ। ਹਾਂ ਹਾਂ ਹਾਂ, ਹੋਰ ਘੁੰਮ ਜ਼ਰਾ ਹੋਰ ਓਏ ਐਨੂੰ ਘੁੰਮ ਐਨੂੰ ਇਹ ਵੇਖ ਨਾ, ਇਹ ਥੋੜ੍ਹਾ ਜਿਹਾ ਕੇਲਾ ਸਖਤ ਹੈਗਾ, ਐਨੂੰ ਘੁੰਮ ਐਨੂੰ। ਔਰ ਯਾਰ ਸਕੂਨ ਕਰ ਭਾ, ਸਕੂਨ ਕਰ, ਸੌਦਾ ਲਾ ਆਪਣਾ। ਇਹ ਦੋ ਕੇਲੇ ਦਾਗੀ ਹੈਗੇ, ਲਾ ਲਾ ਹੋਰ ਘੁੰਮ ਥੋੜ੍ਹਾ ਜਿਹਾ ਉਹ ਥੋੜ੍ਹਾ ਘੁੰਮ ਯਾਰ। ਤੈਨੂੰ ਕੀ ਆ ਯਾਰ, ਮੈਨੂੰ ਨਾ ਚੱਕਰ ਆਉਣ ਲੱਗ ਗਏ ਆ, ਤੂੰ ਸੌਦਾ ਲੈ ਆਪਣਾ ਗਾਂਹ ਜਾ। ਉਹ ਇੱਕੋ ਲੂੰਗਰ ਨਾ ਚੱਕਰ ਆਉਣ ਲੱਗ ਪਿਆ ਤੈਨੂੰ? ਨਹੀਂ ਸੁਬਾਹ ਦੇ ਲੱਗੇ ਹਾਂ ਅਸੀਂ, ਤੂੰ ਲਾ ਲਾ ਆਪਣਾ ਸੌਦਾ, ਤੇਰਾ ਹੋ ਨਹੀਂ ਗਿਆ? ਹੋ ਤੇ ਗਿਆ ਵਾ, ਲੇਕਿਨ ਮੈਂ ਵੇਖ ਤੇ ਲਵਾਂ ਜ਼ਰਾ। ਘੁੰਮ ਮੇਰਾ ਭਰਾ ਘੁੰਮ। ਉਹ ਘੁੰਮਾ, ਮੈਂ ਫਿਲਮ ਸਟਾਰ ਮੇਗਾ ਵਾਂ ਯਾਰ, ਬੱਚਿਆਂ ਦੀ ਖਾਤਰ ਬੰਦਾ ਕਿੰਨਾ ਘੁੰਮਦਾ ਯਾਰ। ਹਾਂ
अगर तू एक छाबी नू हाथ पा लवे ना ते एक इथे ते इंज इंज करे ते बहुत वधिया लगे। अगलकार मजदूरी आए की ना की तुहाडा? मेरा नाम गोगा भाई। ते किन्नी देर हो गई तुहानू घूमदे आ? बल्कि तू आ जा मेरी रक्षे च रख के आसी नी रक्षे च रखा किसी होर को रखा लिली 50 रुपये आ जा कुछ 50 ज्यादा वा घट कर ला ਉਹ 50 ਬੜੇ ਹੁੰਦੇ ਤੇਰੇ 'ਚ ਕਿਹੜਾ ਪੈਟਰੋਲ ਪੈਂਦਾ ਤੂੰ ਬੱਚੇ ਵੀ ਪਾਲ ਲਏ 50 ਰੁਪਇਆ ਹੀ ਖਰਚ ਦੇਣੇ ਆ ਤੂੰ ਨਾ ਕੀ ਤੁਹਾਡਾ ਭਾਜੀ ਮੇਰਾ ਨਾਂ ਗੋਗਾ ਵਾ ਸ਼ਨਾਖਤੀ ਕਾਰਡ ਦੇਣਾ ਤੈਨੂੰ ਸ਼ਨਾਖਤੀ ਕਾਰਡ ਮੈਨੂੰ ਦੇਣ ਦਿਆ ਮੈਂ ਇਲੈਕਸ਼ਨ ਤੇ ਖਲੋਤਾ ਵਾਂ ਇਲੈਕਸ਼ਨ ਤੇ ਖਲੋਤਾ ਵੀ ਤੁਸੀਂ ਭਾਈ ਨਦੀਮ ਕਿੰਨੇ ਦਾ ਹੋਇਆ ਕਿੰਨੇ ਦੀ ਬੋਲੀ ਹੋਈ ਉਹ 8.5 ਦਾ ਮੈਂ ਆਪ ਦਿੱਤਾ ਉੱਥੇ ਲਿਖੇ ਗਏ ਆ ਤਾਂ ਤੇਰਾ ਕੰਮ ਹੀ ਨਹੀਂ ਪੁੱਛਣਾ ਉਹ ਪੁੱਛਣਾ ਤੇ ਵੀ ਤੁਸੀਂ ਆ ਲਵਾਓ ਸੌਦਾ ਆਪਣਾ ਆਓ ਲਾਓ ਅੱਗੇ ਆਓ ਇੱਥੇ ਲਾਓ ਆਓ ਅੱਗੇ ਆਓ मेरी ना पसली चढ़ी मैं तां करके नहीं फड़ रहा तेरा मुंह भी चढ़िया तू देखिया नहीं गा मुछा तू सुल्तान रही वाली रखिया ओ भाई शुरू तो ना मौला जट फिल्म देखी सी उस तो इंप्रेस हो के मैं मुछा रखिया ते तुसी मौला खुश रखे हो ना हेलो की जेड़े मौला खुश रखे सुल्तान रही साहब अच्छे फनकार सी है ना हां जी जदों दे मरे फिल्म इंडस्ट्री नाल ही लग गए घूम मेरा भरा थोड़ा जिहा ते घूम ओ यार अकल कर मैं मदारी दा कुत्ता नहीं यार तो मैं तैनू कहया वा हुण तू आप बन रहे हां आप बन रहे हां आ देख ला हुण इक्को वारी केड़ा वेखणा है आहा हा नहीं थोड़ा ऐनू ऐनू तू नवा नवा दुकानदार को अपने ना को घर दे फराद और ले आने से जड़े ध्यान ना देख लेंगे चलो ठीक है भाजी डन हो गया जी 8:30 च नदीम भाई ओके हो गया आ मेरा भरा रक्षित ओ खेचना खेचना ओ खेचना केले ढिले हो जंदे आ मैं जमे एसएचओ केले लेन आया ਇਹਨੂੰ ਕਹਿ ਭਾਈ ਨਦੀਮ ਇੱਥੇ ਤੇ ਆਇਆ ਬਾਹਰ ਤੇ ਰੱਖ ਦੇਵੇ ਛਾਪੜੀ ਲੈ ਉਹਨਾਂ ਨੇ ਕਹਿਤਾ ਮਾਲਕਾਂ ਨੇ ਕਹਿਤਾ 200 ਰੁਪਿਆ ਹੋਏਗਾ ਉਹ 200 ਰੁਪਿਆ ਤੂੰ ਚਿੰਗਚੀ ਆ ਤੇਰੇ ਕੋ ਨਹੀਂ ਤੇ ਆ ਮੈਂ ਲੱਦਿਆ ਨਹੀਂ ਉੱਤੇ ਲੱਦਿਆ ਨਹੀਂ ਆ ਮੈਂ ਲਵਾ ਦੇਣਾ ਭਾਈ ਲਵਾ ਨਹੀਂ ਦੇਣਾ ਉੱਥੇ ਜਾ ਕੇ ਲਵਾਵਾਂ ਨਹੀਂ ਤੇ ਥੋੜੇ ਪੱਲੇਦਾਰ ਫਿਰਦੇ ਮੈਂ ਕਿਸੇ ਨੂੰ ਕਹਿਣਾ ਭਾਈ ਉੱਥੇ ਰੱਖ ਦੇ 50 ਰੁਪਿਆ ਤੂੰ 200 ਹੀ ਮੰਗ ਲਿਆ ਚਲ ਆ ਮੇਰਾ ਭਰਾ ਚਲੋ ਜੀ ਚਲੋ ਇੱਕ ਵਾਰੀ ਮੈਨੂੰ ਘੁੰਮ ਕੇ ਬਹਾ ਦੇ ਯਾਰ ਤੇਰੀ ਕੀ ਮੁਜਰਤ ਵੀ ਹੈ ਤਾਂ ਹੀ ਤੇਰੀ ਯਾਰ ਆ ਜਾ ਆ ਜਾ ਪਾਜੀ ਭਾਈਜਾਨ ਸੇਬ ਖਾਣਾ ਭਾਜੀ ਗੱਲ ਸੁਣਨਾ ਹਾਂਜੀ ਹਾਂਜੀ ਭਾਈ ਤੁਸੀਂ ਪਹਿਲੇ ਉੱਥੇ ਨਦੀਮ ਭਾਈ ਦੀ ਆੜਤ ਤੇ ਕੇਲੇ ਨਹੀਂ ਸੀ ਘੁਮਾ ਰਹੇ ਇੰਜ ਕਰਕੇ ਨਹੀਂ ਭਾਜੀ ਤੁਹਾਨੂੰ ਗਲਤ ਫਹਿਮੀ ਹੋਈ ਸ਼ਕਲਾਂ ਵਰਗੀਆਂ ਸ਼ਕਲਾਂ ਛੋਟਾ ਭਾਈ ਹੈ ਮੇਰਾ ਭਾਈ ਤੁਹਾਡਾ ਹਾਂਜੀ ਭਾਈ ਅੱਛਾ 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 ਭਾਜੀ ਆ ਸੇਬ ਖਾਣਾ ਹਾਂਜੀ ਸੇਬ ਖਾਣਾ ਭਾਜੀ ਸੂਟ ਵੇਖੀਦੇ ਆ ਸਾੜੀਆਂ ਵੇਖਦੀਆਂ ਬੁੜੀਆਂ ਕੱਪੜੇ ਦੇਖਦੇ ਆ ਜੁੱਤੀ ਕੱਪੜਾ ਵੇਖੀਦਾ ਸੇਬਾਂ ਦਾ ਕੀ ਵੇਖਣਾ ਇਹ ਖਾਈਦੇ ਵੀ ਆ ਤੇ ਤੂੰ ਪਾਲਿਸ਼ ਕਰਨ ਦੇ ਇਹਨੂੰ ਬੋਲਿੰਗ ਕਰਾਉਣ ਲੱਗਾ ਇਹਦੇ ਨਾਲ ਭਾਈ ਜਿਹੜਾ ਫੈਂਸੀ ਗਾਹਕ ਆ ਜਾਣ ਨਾ ਤੇਰੇ ਤੋਂ ਇਲਾਵਾ ਫਿਰ ਸਾਫ਼ ਦੇਈਦੇ ਉਹਨਾਂ ਨੂੰ ਇਹੀ ਕੱਪੜਾ ਤੂੰ ਸਿਰ ਤੇ ਮਾਰ ਰਿਹਾ ਇਹੀ ਸੇਬ ਦੇ ਮਾਰ ਰਿਹਾ ਨਹੀਂ ਨਹੀਂ ਸਿਰ ਵਾਲਾ ਹੋਰ ਆ ਅੱਛਾ ਜੀ ਭਾਜੀ ਇਹ ਕਿਹੜਾ ਵਾ ਇਹ ਜਿਹੜਾ ਇਹ ਮੈਦਾਨੀ ਸੇਬ ਆ ਭਾਈ ਇਹ ਗਰਾਊਂਡ 'ਚ ਜਾ ਕੇ ਖਾਣਾ ਮੈਦਾਨੀ ਭਾਜੀ ਕਿਹੜਾ ਮਤਲਬ ਮੈਦਾਨੀ ਕਿਹੜਾ ਹੁੰਦਾ ਭਾਜੀ ਇਹ ਮੈਦਾਨੀ ਇਲਾਕੇ ਦਾ ਸੇਬ ਹੋਰ ਹੁੰਦਾ ਵਾ ਸਵਾਦ ਦਾ ਸੇਬ ਹੋਰ ਆ ਕੋਈ ਸਵਾਦ ਦਾ ਵਹਾ ਸਾਨੂੰ ਸਵਾਦ ਦੇ ਪੈਸੇ ਖਰਚੋ ਤੇ ਲੈ ਲਓ ਸਵਾਦ ਇਹ ਭਾਜੀ ਇਹ ਜਿਹੜਾ ਇਹਦਾ ਜੂਸ ਬਣਾਈਦਾ ਨਾ ਆਹ ਭਾਈ ਇਹ ਜੂਸਰ ਹੈਗਾ ਜੂਸ ਬਣਾਈਦਾ ਗ੍ਰੀਨ ਬੜਾ ਅੱਛਾ ਹੈ ਇਹ ਡੈਂਗੀ ਸ਼ੈਂਗੀ ਜਿਹਨੂੰ ਹੋਇਆ ਹੋਵੇ ਨਾ ਉਹਨੂੰ ਇਹ ਦਿੰਦੇ ਆ ਚੱਲ ਇਹਦੇ ਚਾਹ ਜੋ ਉਹਨੂੰ ਡੈਂਗੀ ਕਰਾ ਨਾ ਲਈ ਨਹੀਂ ਮੈਂ ਵੈਸੇ ਕਹਿੰਦਾ ਚਲੋ ਇਤਲਾਹ ਤੇ ਹੋਣੀ ਚਾਹੀਦੀ ਨਾ ਕਿ ਇਹ ਸੇਬ ਜਿਹੜਾ ਨਾ ਡੈਂਗੀ ਹੁੰਦਾ ਜਿਹੜਾ ਉਹ ਰਾਤ ਦਿਨੇ ਜੂਸ ਕੱਢ ਕੱਢ ਪੀਵੇ ਉਹਦਾ ਇਲਾਜ ਹੀ ਇਹ ਆ ਇਹਦੇ 'ਚ ਭਾਈ ਜੂਸ ਕੱਢ ਕੇ ਹਲਕਾ ਜਿਹਾ ਨਿੰਬੂ ਪਾ ਕੇ ਪੀਓ ਨਾ ਡੈਂਗੀ ਤੁਹਾਡੇ ਲਾਗੇ ਨਹੀਂ ਲੱਗਦਾ ਨਾਲੇ ਤੈਨੂੰ ਡੈਂਗੀ ਨੇ ਕੀ ਕਹਿਣਾ ਤੇਰਾ ਤੇ ਛੋਟਾ ਭਰਾ ਲੱਗਣ ਡਿਆ ਅੱਜ ਤੇ ਡੈਂਗੀ ਆਪ ਹੀ ਗੱਲਾਂ ਕਰ ਰਿਹਾ ਭਾਜੀ ਉਹ ਡੈਂਗੀ ਜਿਹੜਾ ਹੈਗਾ
ਸਾਫ਼ ਪਾਣੀ ਤੇ ਬਹਿੰਦਾ ਨਾ ਤੁਸੀਂ ਛੱਪੜਦੇ ਰਹਿੰਦੇ ਹੋ ਨਹੀਂ ਨਹੀਂ ਉਹ ਸਿਆਣੇ ਕਹਿੰਦੇ ਵੀ ਉਹ ਤੋਂ ਬਚਣਾ ਚਾਹੀਦਾ ਉਹ ਤੇ ਸਾਫ਼ ਪਾਣੀ ਤੇ ਬਹਿੰਦਾ ਤੂੰ ਗੰਦੇ ਪਾਣੀ ਤੇ ਬਹਿੰਦਾ ਨਹੀਂ ਬਚਣਾ ਕੀ ਚਾਹੀਦਾ ਵਾ ਡੈਂਗੀ ਖੰਜਰ ਲਈ ਫਿਰਦਾ ਤੇਰੇ ਮਗਰ ਭਾਜੀ ਦੇਖੋ ਸੌਦਾ ਲੈਣਾ ਵੀ ਆ ਅਸੀਂ ਇਹ ਕਿਹੜਾ ਭਾਜੀ ਇਹ ਜਿਹੜਾ ਇਹ ਵੀ ਪਹਾੜੀ ਹੈ ਜੀ ਹੈਂ ਪਹਾੜੀ ਪਹਾੜੀ ਉਹ ਜਿਹੜਾ ਗਾਣਾ ਹੁੰਦਾ ਕਿ ਪਹਾੜੀ ਸੁਣਾ ਸਾਨੂੰ ਉਹ ਨਹੀਂ ਨਹੀਂ ਇਹ ਸੇਬਾਂ ਦੀਆਂ ਮੁਖਤਲਿਫ ਕਿਸਮਾਂ ਵਾ ਭਾਜੀ ਆ ਜੂਸ ਵਾਲਾ ਵਾ ਮਦਾਨੀ ਉਹ ਪਹਾੜੀ ਆ ਇਹ ਪਹਾੜੀ ਆ ਹਾਂਜੀ ਇਹਦੇ ਬਾਰੇ ਉਹ ਮੁਰਾਤਬ ਅਲੀ ਨੇ ਗਾਇਆ ਨੀ ਗਾਣਾ ਉੱਚੀ ਪਹਾੜੀ ਉੱਤੇ ਮੁਰਗਾਬੀਆਂ ਲਾਈ ਬਾਹਲਾ ਮੁਰਗਾਬੀ ਆਪ ਗਾਉਣ ਡਈ ਹੈ ਉਹ ਤੈਨੂੰ ਆਵੇ ਕਿਸੇ ਦੀ ਮੁਰਗਾਈ ਇਹ ਕਿਹੜਾ ਭਾਜੀ ਇਹ ਭਾਜੀ ਉਹਨਾਂ ਦਾ ਅੱਲਾ ਜਾਣੇ ਕਿਹੜਾ ਹੈ ਸਾਡਾ ਇੱਧਰ ਹੀ ਅੱਡਾ ਤੁਹਾਡਾ ਇੱਧਰ ਇੱਧਰ ਹੀ ਆ ਹਾਂਜੀ ਤੇ ਇਹ ਛੋਟੇ ਰੱਖੇ ਇਹ ਖਤਮ ਖਤਮ ਵਾਸਤੇ ਹੈ ਆ ਜਿਹੜੇ ਨਹੀਂ ਤੁਸੀਂ ਲੜਾਈ ਵਾਲੇ ਚਾਹੀਦੇ ਤੁਹਾਨੂੰ ਤੇ ਉਹ ਪਿਛਲਾ ਸੇਬ ਕਿਹੜਾ ਭਾਜੀ ਪਿਛਲਾ ਸੇਬ ਕਾਲਾ ਕੁੱਲੂ ਆ ਭਾਈ ਪਹਾੜੀ ਆ ਉਹ ਨਹੀਂ ਤੇਰਾ ਨੀ ਮੈਂ ਪੁੱਛਿਆ ਕਾਲਾ ਕੁੱਲੂ ਸੇਬ ਦਾ ਪੁੱਛਿਆ ਕਾਲਾ ਕੁੱਲੂ ਆ ਪਹਾੜੀ ਇਹ ਵੀ ਪਹਾੜੀ ਆ ਯਾਰ ਤੈਨੂੰ ਚੱਕਰ ਆਉਂਦੇ ਪਹਾੜੀ ਤਾਂ ਹੈਰਾਨ ਹੀ ਹੋ ਜਾਂਦਾ ਪਹਾੜੀ ਦਾ ਸਾਡੇ ਕੋਲ ਨੀ ਚੜੇ ਜਾਂਦਾ ਸਾਨੂੰ ਆ ਮੈਦਾਨੀ ਦੇ ਦੇ ਹੈ ਆ ਮੈਦਾਨੀ ਕਿੰਨੇ ਕਰਨੇ ਭਾਈ ਇਹ ਧੜੀ ਕਿੰਨੇ ਦੀ ਲੋਜਾ ਪੁੱਛ ਲਾ ਉਸਤਾਦ ਕੋਲ ਹਾਂਜੀ ਕਿੰਨੇ ਦੀ ਧੜੀ ਇਹ ਤੁਹਾਡੇ ਉਸਤਾਦ ਨੇ ਹਾਂਜੀ ਇਹ ਸੇਬ ਦਮ ਕਰਕੇ ਦਿੰਦੇ ਆ ਇਹ ਸਾਡੇ ਮਹੱਲੇਦਾਰ ਨੇ ਗਾਜ਼ੀਆਬਾਦ ਦੇ ਹੁਣ ਭੁੱਲ ਗਏ ਉਹ ਭਾਈ ਰਹਿਮਾਨ ਆ ਇਹਨਾਂ ਕੋਲੋਂ ਹੀ ਕੰਮ ਕਰਦਾ ਨਹੀਂ ਭਾਈ ਆਪਣੇ ਭਾਈ ਨੇ ਸਾਡੇ ਮਹੱਲੇਦਾਰ ਵੀ ਨੇ ਤੇ ਤੁਸੀਂ ਇੱਥੇ ਹੁੰਦੇ ਇਸ ਮੰਡੀ ਤੇ ਮੈਂ ਤੁਹਾਨੂੰ ਉਹ ਬਦਾਮੀ ਬਾਗ ਜਿਹੜੀ ਮੰਡੀ ਆ ਉੱਥੇ ਲੱਭਦਾ ਰਿਹਾ ਭਾਈ ਧੜੀ ਦੇ ਦਿਓ ਕੋਈ ਘੱਟ ਕਰ ਲਓ ਇੱਕ ਸੇਬ ਘੱਟ ਕਰ ਲਾਂਗੇ ਧੜੀ ਚੋਂ ਹੁਣ ਦੱਸੋ ਕੀ ਰਿਆਇਤ ਕਰਦੀਏ ਤੁਹਾਨੂੰ ਬੜੀ ਰਿਆਇਤ ਕੀਤੀ ਬਾਈ ਤੂੰ ਆਪ ਵੀ ਖਾਇਆ ਕਰ ਮਰੇ ਵੇਚੀ ਜਾਂਦੇ ਆ ਆਨੇ ਆ ਭਾਈ ਜਦੋਂ ਟਾਈਮ ਲੱਗਦਾ ਚਲੋ ਇਹ ਧੜੀ ਦੇ ਦਿਓ ਮੈਦਾਨੀ ਭਾਜੀ ਤੇ ਕਿਹੜੇ ਮੈਦਾਨ ਚ ਖਾਣੇ ਜਾ ਕੇ ਜਿਹੜਾ ਬੰਦਾ ਨੀ ਕਹਿੰਦਾ ਓਏ ਮੈਦਾਨ ਚੋਂ ਨਸੀ ਨਾ ਮੈਂ ਤੈਨੂੰ ਸੇਬ ਖਵਾਉਣੀ ਨਹੀਂ ਨਹੀਂ ਉਹ ਨੀਗੇ ਸੁਲਤਾਨ ਰਾਈ ਵਾਲੇ ਨੀਗੇ ਇਹ ਕਿੱਥੋਂ ਆਉਂਦੇ ਭਾਜੀ ਸੇਬ ਯਾਰ ਇਹ ਕਿੱਥੋਂ ਉਹਨੇ ਤੈਨੂੰ ਡਰੈਸ ਦੇ ਦਾਂ ਪਹਿਲਾਂ ਆਹੋ ਜ਼ਾਹਰ ਸਾਡੇ ਇੱਧਰ ਪੰਜਾਬ 'ਚ ਤਾਂ ਨਹੀਂ ਨਾ ਉੱਧਰ ਹੀ ਹੁੰਦਾ ਵਾ ਸਵਾਦ 'ਚੋਂ ਆਉਂਦਾ ਭਾਜੀ ਸੇਬ ਜ਼ਿਆਦਾ ਸਵਾਦ ਗਏ ਹੋ ਤੁਸੀਂ ਹਾਂਜੀ ਕਦੀ ਗਏ ਸਵਾਦ ਹਾਂ ਮੈਂ ਬਹੁਤ 5 ਸਾਲ ਰਿਹਾ ਸਵਾਦ ਹੀ ਕਦੇ ਤੁਹਾਡਾ ਮੂੰਹ ਸਵਾਦ ਤਰਗਾ ਹੋਇਆ ਹੈ ਚਲੋ ਇਹ ਧੜੀ ਦਿਓ ਇੱਥੇ ਪਾ ਕੇ ਰੱਖੋ ਵੱਡੇ ਸ਼ੋਪਰ 'ਚ ਮੈਂ ਆ ਰਿਹਾ ਹੈਲੋ ਕੀ ਤੇ ਰੱਖੋ ਕਿਉਂ ਤੈਨੂੰ ਉੱਥੇ ਰਾਜ ਵੈਗਨ ਚੜ੍ਹ ਜਾਏ ਤੇਰੇ ਤੇ ਮੈਂ ਪੈਸੇ ਕਿਹਦੇ ਕੋਲ ਲੈਣੇ ਮੰਡੀ ਚ ਮਰੇ ਕਿਹੜੀ ਵੈਗਨ ਆ ਗਈ ਇੱਥੇ ਤੇ ਸਾਰੇ ਬੰਦੇ ਭੱਜੇ ਫਿਰਦੇ ਬਾਹਰ ਨਹੀਂ ਉਹ ਨਿਕਲਣਾ ਤੂੰ ਨਹੀਂ ਨਿਕਲਣਾ ਮੌਤ ਦਾ ਕੋਈ ਪਤਾ ਅੱਲਾ ਮਾਫੀ ਦੇਵੇ ਚਲੋ ਮੌਤ ਨੂੰ ਯਾਦ ਰੱਖਣਾ ਚਾਹੀਦਾ ਇੱਕ ਦਿਨ ਜਾਣਾ ਹੀ ਜਾਣਾ ਅੱਧੇ ਥੋੜੇ ਬਹੁਤੇ ਪੈਸੇ ਦੇ ਜਾਓ ਨਾ ਫਿਰ ਅਸੀਂ ਸੌਦਾ ਵੀ ਰੱਖੀ ਰੱਖਾਂਗੇ ਸ਼ਾਮ ਤੱਕ ਤੁਸੀਂ ਆਓ ਨਾ ਸ਼ਾਮ ਤੱਕ ਤੁਸੀਂ ਆਓ ਨਾ ਕੋਈ 500 ਦੇ ਜਾਓ ਨਹੀਂ ਸ਼ਾਮ ਤੱਕ ਭਾਈ ਨਦੀਮ ਸਾਹਿਬ ਦੀ ਆੜ ਤੋਂ ਮੈਂ ਕੇਲਾ ਲਿਆ ਵਾ ਤੇ ਸੇਬ ਸੂਪ ਲੈਣਾ ਵਾ ਦੁਕਾਨਦਾਰੀ ਕਰਨੀ ਆਪਣੀ ਜਾ ਕੇ ਨਹੀਂ ਨਹੀਂ ਉਧਰ ਇਹ ਵੀ ਕਰਦੀ ਦੋ ਧੜੀਆਂ ਹੈ ਉਧਰ ਵੀ ਕੇਲਾ ਰਖਾ ਕੇ ਆਇਆ ਕਿ ਲਿਆ ਵੀ ਆ ਨਹੀਂ ਉਹਨਾਂ ਕੋ ਰੋਜ਼ ਲਈਦਾ ਉਥੋਂ ਕੇਲਾ ਚਲੋ ਦੋ ਧੜੀਆਂ ਕਰ ਦਿਓ ਫਿਰ 800 ਰੁਪਏ ਤੈਨੂੰ ਅੱਗੇ ਲੱਭ ਗਿਆ ਤੂੰ ਧੜੀ ਇੱਥੇ ਹੀ ਛੱਡ ਜਾਣੀ ਗਾਹਕ ਇਦਾਂ ਹੀ ਕਰਦਾ ਭਾਈ ਅੱਗੋਂ ਨਹੀਂ ਮੈਂ ਲੈਣਾ ਮੈਂ ਹੋਰ ਸੌਦਾ ਲੈਣਾ ਅੱਗੋਂ ਹਾਂਜੀ ਉਹ ਪਰੇ ਹੋ ਜਾ ਦੀਵਾਰ ਹੀ ਬਣ ਗਏ ਬਜ਼ੁਰਗੋ ਆਜੋ ਚਮਨ ਦੇ ਅੰਗੂਰੇ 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 ਅੰਗੂਰ ਤੇ ਅੱਛਾ ਹੈ ਭਾਈ ਜੀ ਅੰਗੂਰ ਤੇ ਦਿਓ ਭਾਈ ਹਾਂਜੀ ਭਾਜੀ ਚਮਨ ਦੇ ਅੰਗੂਰੇ ਭਾਜੀ ਗੱਲ ਸੁਣਨਾ ਹਾਂਜੀ ਤੁਸੀਂ ਪਹਿਲੇ ਉਸ ਸੇਬ ਨਹੀਂ ਸੀ ਵੇਚ ਰਹੇ ਨਹੀਂ ਭਾਈ ਛੋਟਾ ਭਰਾ ਵਾ ਮੇਰਾ ਇਹ ਮੰਡੀ 'ਚ ਕਿੰਨੇ ਕੁ ਬੱਚੇ ਖਿਲਾਰੇ ਤੇਰੇ ਪਿਓ ਨੇ ਵੀ ਉੱਥੇ ਕੇਲੇ ਵੀ ਵੇਚ ਰਿਹਾ ਸੀਗਾ ਹੁਣ ਅੰਗੂਰ ਵੇਚ ਰਿਹਾ ਯਾਰ ਭਾਈ ਸ਼ੁਰੂ ਤੋਂ ਮੰਡੀ ਦਾ ਹੀ ਕੰਮ ਕਰਦੇ ਆ ਚਮਨ ਦੇ ਅੰਗੂਰੇ ਪਹਿਲੇ ਤੁਸੀਂ ਦੂਸਰੀ ਮੰਡੀ ਨਹੀਂ ਸੀ ਹੁੰਦੇ ਹੈਲੋ ਕਿਹੜੀ ਦੂਸਰੀ ਮੰਡੀ ਗੱਲਾਂ ਮੰਡੀ ਗੱਲਾਂ ਮੰਡੀ ਸਮਝਿਆ ਗੱਲਾਂ ਵੀ ਕਹਿ ਨਾਲ ਜਿਹੜਾ ਤੂੰ ਗੁੱਸਾ ਕੀਤਾ ਨਾ ਉਸ ਮੰਡੀ ਵੀ ਰਿਹਾ ਅਕਲ ਕਾਰ ਅਕਲ ਚਮਨ ਦੇ ਅੰਗੂਰੇ ਫਿਲਮ 'ਚ ਤਾਂ ਡਬਲ ਸ਼ਾਟ ਹੁੰਦਾ ਭਾਜੀ ਇਹ ਮੰਡੀ 'ਚ ਡਬਲ ਸ਼ਾਟ ਨਹੀਂ ਹੁੰਦਾ ਤੀਸਰਾ ਵੀ ਤੁਹਾਡੇ ਵਰਗਾ ਉਹ ਵੀ ਮੈਂ ਤੇ ਹੈਰਾਨ ਹੋ ਗਿਆ ਪਾਗਲ ਹੋ ਗਿਆ ਭਾਈ ਇਹ ਛੋਟਾ ਭਰਾ ਵਾ ਤੁਸੀਂ ਦੱਸੋ ਕੀ ਲੈਣਾ ਭਾਈ ਤੁਸੀਂ ਆਪਣਾ ਸੌਦਾ ਵੇਚ ਰਹੇ ਨਹੀਂ ਭਾਈ ਮਜ਼ਦੂਰੀ ਕਰੀਦੀ ਆ ਮਲਕ ਨੇ ਸਾਹਿਬ ਤੇ ਹਮਜ਼ਾ ਸਾਹਿਬ ਇਹਨਾਂ ਦੇ ਕੋਲ ਇੱਥੇ ਮਜ਼ਦੂਰੀ ਕਰਦੇ ਆ ਅੱਛਾ ਜੀ ਹਾਂਜੀ ਕੁੜਤਾ ਤੇ ਤੂੰ ਇੰਜ ਪਾਇਆ ਜਿਵੇਂ ਤੂੰ ਇਹ ਅੜ ਦਾ ਮਾਲਕ ਚਲੋ ਭਾਈ ਦਿਓ ਫਿਰ ਇਹ ਕਿੰਨੇ ਇਹ 3000 ਨੂੰ ਭਾਜੀ ਚਮਨ ਦਾ
ਐਲ ਜਿਹੜੀ ਆ 3000 ਦੀ ਆ ਆ ਗੋਲੀ ਟਾਫੀ ਗੋਲ ਜਿਹੜਾ ਹੁੰਦਾ ਵੇ 2000 ਤੇ ਉੱਤੇ ਪਿੰਜਰਾ ਜੇ ਕੋ ਪਾਇਆ ਕਿ ਮਤਲਬ ਸ਼ੇਰ ਤਾੜੇ ਤੂੰ ਅੰਦਰ ਅੰਗੂਰ ਹੀ ਆ ਕਿਹੜਾ ਦੌੜ ਚੱਲੇ ਆ ਲਾ ਦੇ ਉੱਤੋਂ ਭਾਜੀ ਐਡੀ ਦੂਰੋਂ ਆਉਂਦੇ ਆ ਨਾ ਉਹ ਫਿਰ ਬਾਹਰ ਨਹੀਂ ਜਾਂਦਾ ਪੁੱਛਾ ਇਸ ਤਰ੍ਹਾਂ ਕਿੱਥੋਂ ਆਉਂਦੇ ਭਾਜੀ ਇਹ ਚਮਨ ਚੋਂ ਭਾਜੀ ਆਉਂਦੇ ਅਫਗਾਨਿਸਤਾਨ ਚਮਨ ਚੋਂ ਆਹ ਇਹ ਚਮਨ ਦਾ ਅੰਗੂਰ ਆ ਹਾਂਜੀ ਕੋਈ ਅਮਨ ਦਾ ਨਹੀਂ ਹੈਗਾ ਘਰ ਲੜਾਈ ਹੋ ਗਈ ਅਮਨ ਦਾ ਨਹੀਂ ਲੈ ਕਿਸ ਚਵਲ ਦਾ ਅੰਗੂਰ ਹੈ ਹੈਲੋ ਦੱਸੋ ਭਾਜੀ ਯਾਰ ਤੇਰੇ ਭਰਾ ਦੇ ਵੀ ਵਾਲ ਇਦਾਂ ਦੇ ਤੇਰੇ ਵੀ ਉਹ ਜਿਹੜਾ ਸੇਬ ਵੇਚ ਰਿਹਾ ਉਹਦੇ ਵੀ ਇੰਜ ਦੇ ਹੀ ਸੀ ਆਹੋ ਭਾਈ ਉਹ ਸਿਰੇ ਮੁੱਛਾਂ ਨਹੀਂ ਸੀ ਹੈਗੀਆਂ ਉਹਦੀਆਂ ਛੋਟੇ ਭਾਈ ਆ ਆਪਣੇ ਉਹ ਵੀ ਮੰਡੀ ਦਾ ਹੀ ਕੰਮ ਕਰਦੇ ਯਾਰ ਸ਼ਕਲਾਂ ਇੱਕੋ ਜਿਹੀਆਂ ਕੱਦ ਵੀ ਇੱਕੋ ਜਿਹਾ ਹੈ ਜੋੜੇ ਤੇ ਨਹੀਂ ਤੁਸੀਂ ਨਹੀਂ ਜੋੜੇ ਤੇ ਨਹੀਂ ਗਏ ਪਰ ਸ਼ਕਲਾਂ ਤੇ ਮਿਲਦੀਆਂ ਹੀ ਆ ਕੇਲਾ ਵੀ ਵੇਚ ਰਿਹਾ ਸੀ ਭਾਈ ਨਦੀਮ ਦੀ ਆੜਤ ਤੇ ਬੰਦਾ ਛੋਟਾ ਭਰਾ ਵਾ ਭਾਈ ਕੀ ਗੱਲ ਮਤਲਬ ਮੰਡੀ 'ਚ ਇੰਜ ਪੈਦਾ ਕਰਕੇ ਸੁੱਟ ਦਿੱਤੇ ਸੀਗੇ ਯਾਰ ਇੰਨੇ ਭਰਾ ਕਿਸ ਤਰ੍ਹਾਂ ਹੋ ਸਕਦੇ ਆ ਕਿਸ ਤਰ੍ਹਾਂ ਅੱਲਾ ਦਿੰਦਾ ਵਾ ਕਿਸ ਤਰ੍ਹਾਂ ਫੈਕਟਰੀ 'ਚ ਬਣਦੇ ਆ ਚਲੋ ਭਾਈ ਠੀਕ ਆ ਫਿਰ ਇੱਕ ਹੈ ਟੋਫੀ ਦੇ ਦਿਓ ਚੋਕਲੇਟ ਹੈ ਤੁਹਾਡੇ ਕੋਲ ਚੋਕਲੇਟ ਓਏ ਸੁੰਦਰ ਖਾਨੀ ਆ ਸੁੰਦਰ ਖਾਨੀ ਟੋਫੀ ਆ ਵਾ ਜਿਹਨੂੰ ਗੋਲ ਵੀ ਕਹਿੰਦੇ ਆ ਇਹ ਸੁੰਦਰ ਖਾਨੀ ਜਿਹੜੇ ਅੰਦਰ ਖਾਨੀ ਬਹਿ ਕੇ ਖਾਣੇ ਪੈਂਦੇ ਸਾਡੇ ਲੋਕ ਗਰਾਊਂਡ ਖਾਨੀ 'ਚ ਖਾ ਲਈ ਸਾਨੂੰ ਕੀ ਲੈ ਜਾ ਜਿੰਨੇ ਮਰਜ਼ੀ ਯਾਰ ਹਸਪੀਟਲ ਜਾਣਾ ਮੈਂ ਕਹਿੰਦਾ ਪੂਰੀ ਡਾਲੀ ਲੈ ਜਾਈਏ ਉੱਥੇ ਚਲੋ ਜਿੰਨੇ ਵੀ ਮਰੀਜ਼ ਹੋਣਗੇ ਖਾਣਗੇ ਦਵਾਵਾਂ ਦੇਣਗੇ ਤੂੰ ਆਪ ਵੀ ਖਾ ਮਰੀਜ਼ਾਂ ਨੂੰ ਖਵਾਈ ਜਾਂਦਾ ਤੂੰ ਵੀ ਤੰਦਰੁਸਤ ਨੀਗਾ ਕੀ ਨਾਂ ਕੀ ਤੁਹਾਡਾ ਮੇਰਾ ਨਾਂ ਗੋਗਾ ਭਾਈ ਓਏ ਉਹਦਾ ਨਾਂ ਵੀ ਗੋਗਾ ਹੀ ਸੀ ਯਾਰ ਇੱਕੋ ਹੀ ਤੁਸੀਂ ਨਾਂ ਲਿਖਾਇਆ ਨਹੀਂ ਭਾਈ ਛੋਟਾ ਭਰਾ ਵਾ ਮੱਲੇ 'ਚ ਭਾਈ ਸਾਰੇ ਸਾਨੂੰ ਗੋਗਾ ਗੋਗਾ ਹੀ ਕਹਿੰਦੇ ਆ ਗੋਗਾ ਹੀ ਖੂਜ ਭਾਈ ਆ ਖਾ ਕੇ ਦੇਖੋ ਜਰਾ ਤੁਸੀਂ ਵੀ ਖਾ ਕੇ ਵੇਖੋ ਲੈ ਇਹ ਦੇਖ ਕੈਸੀ ਕਮਜ਼ੋਰੀ ਆ ਇੱਕ ਦਾਣਾ ਨਹੀਂ ਚੁੱਕਿਆ ਜਾ ਤੇਰੇ ਕੋਲ ਸੁੱਟ ਲਿਆ ਤੁਸੀਂ ਮੰਡੀ ਸਿਰ ਤੇ ਚੁੱਕੀ ਆ ਨਾ ਇਹ ਵੀ ਠੀਕ ਆ ਇਹ ਮਰੀਜ਼ ਖਾ ਸਕਦੇ ਹਾਂਜੀ ਮਰੀਜ਼ ਖਾ ਸਕਦੇ ਉਹ ਮਰੀਜ਼ਾਂ ਨੂੰ ਕੀ ਹੈ ਜੇ ਖਵਾਏਗਾ ਤੇ ਖਾ ਲੈਣਗੇ ਮਹਿੰਗਾਈ ਬਹੁਤ ਹੋ ਗਈ ਨਾ ਗਰੀਬ ਆਦਮੀ ਦੀ ਪਹੁੰਚ ਤੋਂ ਦੂਰ ਹੋ ਗਿਆ ਫਰੂਟ ਬਹੁਤ ਜ਼ਿਆਦਾ ਹਾਂਜੀ ਹਾਂਜੀ ਤੇ ਤੁਸੀਂ ਵੀ ਖਾਂਦੇ ਹੋ ਉਹ ਭਾਈ ਜਿਹੜੇ ਬੰਦਾ ਜਿਹੜੇ ਮਾਲ 'ਚ ਰਹਿੰਦਾ ਵਾ ਫਿਰ ਵੇਖ ਵੇਖ ਕੇ ਰੱਜੇ ਹੁੰਦੇ ਆ ਅਸੀਂ ਕੀ ਖਾਣਾ ਵਾ ਕਿਤੇ ਦੋ ਦਾਣੇ ਕਿਤੇ ਖਾ ਲਈਦੇ ਆ ਆ ਜਿਹੜੇ ਥੱਲੇ ਡਿੱਗੇ ਹੁੰਦੇ ਚਲ ਆ ਦੋ ਚੁੱਕ ਡੱਲਾਂ ਤੇ ਸਾਡੇ ਆ ਮੋਢੇ ਤੇ ਰੱਖ ਉਹ ਆਪਣੇ ਰੱਖ ਮੇਰੇ ਕੱਲ੍ਹ ਹੀ ਰੱਖੀ ਜਾਂਦਾ ਤੂੰ ਆਪਣੇ ਦਾ ਤਾਂ ਕਿਹਾ ਹੀ ਨਹੀਂ ਸੀ ਮੋਢੇ ਦਾ ਕਿਹਾ ਇਕੱਲਾ ਆ ਤੇ ਦੋਵੇਂ ਇੱਕ ਇੱਧਰ ਰੱਖ ਕੇ ਅੱਜ ਕਰਕੇ ਤੇ ਹੁਣ ਤੇ ਜਿੰਨੀ ਤੈਨੂੰ ਦੇਰ ਹੋ ਗਈ ਤੂੰ ਤੇ ਅੰਗੂਰ ਆ ਛੱਡ ਕੇ ਆ ਸਕਦਾ ਲੈ ਏਡਾ ਨਹੀਂ ਤਜਰਬਾ ਹੋਇਆ ਹਜੇ ਚਲੋ ਰਖਾ ਯਾਰ ਸ਼ੋਪਰ ਕਿੱਥੋਂ ਮਿਲਣਗੇ ਹਾਂਜੀ ਸ਼ੋਪਰ ਚੌਲ ਲੈਣੇ ਦਾਦਾ ਸਾਹਿਬ ਪਾ ਕੇ ਨਹੀਂ ਦੇਣੇ ਮੈਂ ਇੰਜ ਹੀ ਦੇ ਦੇਣੇ ਸਾਰਿਆਂ ਨੂੰ ਹਾਂਜੀ ਇੰਜ ਹੀ ਦੇ ਦੇਣੇ ਸ਼ੋਪਰ ਉੱਥੇ ਲੈ ਦਾ ਦੁਕਾਨ ਆ ਮੰਡੀ 'ਚ ਹੁੰਦੀ ਭਾਈ ਸ਼ੋਪਰਾਂ ਦੀ ਇੰਨੇ ਹੁਣ ਤੁਹਾਨੂੰ ਜਿਹੜੀ ਟੋਕਰੀ ਆ ਇਹਦੇ 'ਚ ਤੁਸੀਂ ਨਾ ਅਸੀਂ ਸ਼ਾਪਰ ਜੀ ਘਰ ਜਾ ਕੇ ਕਰ ਲਿਓ ਲੈਦਾ ਇਹਦੇ 'ਚ ਕਿੰਨੇ ਦਾਣੇ ਹੋਣਗੇ ਹੈਂ ਕਿੰਨੇ ਦਾਣੇ ਹੋਣਗੇ ਯਾਰ ਤੂੰ ਕੁੱਲ ਪੜਵਾਉਣੇ ਕਿਸੇ ਦੇ ਨਹੀਂ ਇੱਕ ਇੱਕ ਦਾਣਾ ਹੁੰਦਾ ਨਾ ਦੇਖ ਨਾ ਯਾਰ ਇਹ ਕੁਦਰਤੀ ਸ਼ੈ ਵਾ ਇਹਦਾ ਸਾਨੂੰ ਕੀ ਪਤਾ ਵਾ ਵੀ ਇੱਕ ਗੁੱਛੇ 'ਚ ਕਿੰਨੇ ਦਾਣੇ ਆ ਚੱਲ ਯਾਰ ਚੱਲ ਭਾ ਵਜ਼ਨ ਚਕਾਇਆ ਚੱਲ ਆ ਜਾ ਮੇਰੇ ਪਿੱਛੇ ਪਿੱਛੇ ਆ ਜਾ ਮੇਰਾ ਭਰਾ ਆ ਜਾ ਪਰੇ ਹੋ ਜਾ ਬਈ ਹੈਲੋ ਹਾਂਜੀ ਏਡੀ ਦੂਰ ਨਹੀਂ ਜਾਂਦਾ ਤੂੰ ਮੈਨੂੰ ਜਗ੍ਹਾ ਦੱਸ ਦੇ ਮੈਂ ਮੁੰਡਾ ਭੇਜ ਦਿੰਦਾ ਏਡੀ ਦੂਰ ਨਹੀਂ ਜਾਂਦਾ ਗਵਾਚਾ ਨਾ ਤੂੰ ਮੰਡੀ 'ਚ ਭਾਈ ਪਿੱਛੇ ਮਾਲ ਪਿਆ ਵਾ ਇਹ ਵੇਚਣਾ ਵਾ ਮੈਂ ਮੁੰਡਾ ਪੱਲੇਦਾਰ ਭੇਜ ਦਿੰਦਾ ਤੁਹਾਨੂੰ ਕੋ ਚਲੋ ਭੇਜ ਦੇ ਮੈਂ ਤੇ ਉੱਥੇ ਪਹੁੰਚ ਚਾਹੀਦੀ ਹੈ ਉਹ ਪਹੁੰਚ ਬੜਾ ਟਰੱਕ ਮਗਾਉਣ ਡਿਆ ਵਾ ਤੈਨੂੰ ਘਰ ਪਹੁੰਚ ਚਾਹੀਦੀ ਆ 2 ਡੱਲਾਂ ਦੀ ਪਹੁੰਚ ਦੇ ਦਈਏ ਤੈਨੂੰ ਚੱਲ ਭੇਜ ਦੇ ਆ ਸਾਹਮਣੇ ਨਦੀਮ ਸਾਹਿਬ ਨਹੀਂ ਜੜੇ ਆੜਤ ਕੇਲਿਆਂ ਦੀ ਉਹਦੇ ਸਾਹਮਣੇ ਖਲੋਤੀ ਗੱਡੀ ਤੇ ਪੈਸੇ ਦਿੱਤੇ ਆ ਤੁਸੀਂ ਉੱਥੇ ਹੀ ਦਿਆਂਗਾ ਨਾ ਜੇ ਉੱਥੇ ਕੋ ਦਵਾਂਗਾ ਤੂੰ ਇੱਥੇ ਦੇ ਪੈਸੇ ਆ ਫੜ ਯਾਰ ਉੱਥੇ ਪੈਸੇ ਪਾਟ ਜਾਣੇ ਆ ਉੱਥੇ ਵੀ ਦੇ ਸਕਦੇ ਕਿੰਨੇ ਕਿੰਨੇ 5000 ਬਸ ਤੁਸੀਂ ਮੁੰਡਾ ਭੇਜੋ ਮੈਂ ਦੇ ਦਿੰਦਾ ਹੈਲੋ ਇਹ ਨਾਰੇ ਕੰਧਾਰੀਆ ਨਾਰੇ ਚਿੱਟਾ ਬੀ ਵਾਲਾ ਨਾਰੇ ਕੰਧਾਰੀਆ ਨਾਰੇ ਆ ਜਾਓ ਸੁੱਚੇ ਸੌਦੇ ਕੰਧਾਰੀਆ ਨਾਰੇ ਆ ਜਾਓ ਵੀ ਆ ਜਾਓ ਸਸਤਾ ਹੀ ਲਾਤਾ ਬਈ ਕੰਧਾਰੀਆ ਨਾਰੇ ਚਿੱਟਾ ਨਾਰੇ ਬੀ ਵਾਲਾ ਨਾਰੇ ਭਾਈ ਅਨਾਰ ਕੀ ਭਾਏ ਹਾਂਜੀ ਭਾਈ ਕਿਹੜਾ ਅਨਾਰ ਚਾਹੀਦਾ ਭਾਈ ਤੂੰ ਹੁਣੇ ਉੱਥੇ ਅੰਗੂਰ ਨਹੀਂ ਸੀ ਵੇਚ ਰਿਹਾ ਛੋਟਾ ਭਰਾ ਭਾਈ ਕਿੰਨੇ ਭਰਾ ਹੋ ਗਏ ਯਾਰ ਤੁਹਾਡੇ ਯਾਰ ਮੈਂ ਤੇ 6-7 ਬੰਦੇ ਵੇਖੇ ਤੇਰੇ ਨਾਲ ਦੇ ਇੱਥੇ ਮੰਡੀ ਭਾਈ ਛੋਟਾ ਭਰਾ ਵਾ ਉਹ ਲੈਦਾ ਕੰਮ ਕਰਦਾ ਆਪਣਾ ਅੰਗੂਰ ਦਾ ਇਹ ਕਿਤੇ ਗੁੱਛਾ ਹੀ ਹੋਇਆ ਸੀ ਤੁਹਾਡੇ ਜੀ
ਲੂੰਗਰ ਹੀ ਜੰਮੇ ਆਮੀ ਨੇ ਭਰਾ ਵਾ ਭਾਈ ਆਪਣੇ ਇਹ ਮੰਡੀ ਦਾ ਹੀ ਕੰਮ ਆ ਸਾਡਾ ਸ਼ੁਰੂ ਤੋਂ ਨਾ ਜੱਦੀ ਕੁਸ਼ਤੀ ਕੰਮ ਇਹ ਹੀ ਹੈ ਕੰਧਾਰੀ ਨਾਰੇ ਬੀਅਲਾ ਨਾਰੇ ਚਿੱਟਾ ਨਾਰੇ ਕੰਧਾਰੀ ਨਾਰੇ ਬੜੀ ਐਨਕ ਉਹਨੂੰ ਲਾ ਕੇ ਵੀ ਕਰੰਡੀ ਪਾਈ ਆ ਤੂੰ ਅਨਾਰ ਦੇ ਵਲੀਮੇ ਤੇ ਆਇਆ ਭਾਜੀ ਇਹ ਤੁਹਾਨੂੰ ਪਤਾ ਵੀ ਮਾੜਾ ਕੰਮ ਤੇ ਹੈ ਨੀ ਗਾ ਇਸ ਕਰਕੇ ਫਿਰ ਕੱਪੜੇ ਛੱਪੜੇ ਤੇ ਪਾ ਕੇ ਰੱਖਣੇ ਪੈਂਦੇ ਆ ਨਹੀਂ ਅਨਾਰ ਵੇਚ ਰਿਹਾ ਤਾਂ ਤੈਨੂੰ ਪਾਉਣੇ ਚਾਹੀਦੇ ਆ ਇਹ ਕਿਹੜਾ ਭਾਜੀ ਭਾਜੀ ਇਹ ਕੰਧਾਰੀ ਆ 300 ਰੁਪਏ ਕਿਲੋ ਇਹ ਰੈੱਡ ਜਿਹੜਾ ਹੁੰਦਾ ਹਾਂਜੀ ਰੈੱਡ ਹਾਂ ਇਹਦੇ 'ਚ ਲਾਲ ਹੁੰਦਾ ਭਾਜੀ ਰੈੱਡ ਹੁੰਦਾ ਇਹਦੇ 'ਚ ਚਿੱਟਾ ਨਿਕਲਿਆ ਤੇਰਾ ਹੀ ਉਹ ਯਾਰ ਉਹ ਦਵਾਣੇ 'ਚ ਹੁੰਦਾ ਵੀਰੇ ਇਹਦੇ 'ਚ ਨਹੀਂ ਕਹੀਦਾ ਇਹ ਕੀ ਭਾ ਇਹ 300 ਰੁਪਏ ਕਿਲੋ ਅੱਛਾ ਇਹ ਤੁਰਸ ਹੋਏਗਾ ਥੋੜ੍ਹਾ ਜਿਹਾ ਗਲਾ ਖਰਾਬ ਕਰੇਗਾ ਤੂੰ ਸਿੰਗਰ ਹਾਂ ਜਿਹੜਾ ਤੇਰਾ ਗਲਾ ਬਹਿ ਜੂਗਾ ਆਰਫ ਲੁਹਾਰਾਂ ਤੂੰ ਤੇ ਇਹ ਜਿਹੜਾ ਭਾਜੀ ਇਹ ਭਾਜੀ ਚਿੱਟਾ ਨਾਰਾ ਬੀ ਵਾਲਾ 3500 ਰੁਪਏ ਦੀ ਪੇਟੀ ਹੈ ਚਿੱਟਾ ਝੂਠ ਬੋਲ ਰਿਹਾ ਤੂੰ ਇਹ ਕਿਹੜਾ ਜੀ ਬਿਲਕੁਲ ਚਿੱਟਾ ਹਾਂਜੀ ਚਿੱਟਾ ਅਨਾਰ ਬੀ ਵਾਲਾ ਭਾਜੀ ਇਹਨੂੰ ਕਹਿੰਦੇ ਖਾਧਾ ਕਦੀ ਪਹਿਲਾਂ ਹਾਂ ਖਾਈਦਾ ਵਾ ਉਹ ਨਹੀਂ ਉਹ ਜਿਹੜਾ ਖੂਨ ਬਣਾਉਂਦਾ ਉਹ ਕਿਹੜਾ ਉਹ ਯਾਰ ਕਿਹੜਾ ਕਿਹੜਾ ਇੱਕ ਅਨਾਰ ਨਾਲ ਤੇਰਾ ਖੂਨ ਬਣਾ ਦੇ ਤੇ 2-3 ਮਹੀਨੇ ਖਾਣਾ ਪੈਂਦਾ ਫਿਰ ਖੂਨ ਬਣਦਾ ਕਿਤੇ ਐਨਕਾਂ ਲਾਈਆਂ ਤੂੰ ਅਨਾਰ ਦੀ ਮੋਲਡਿੰਗ ਕਰਦਾ ਨਹੀਂ ਭਾਈ ਉਹ ਅੱਖਾਂ ਦੀ ਬਿਮਾਰੀ ਚੱਲੀ ਆ ਨਾ ਅੱਜ ਕੱਲ੍ਹ ਫਿਰ ਉਹ ਅੱਖਾਂ ਖਰਾਬ ਆ ਤੁਹਾਡੀਆਂ ਹਾਂਜੀ ਅੱਖਾਂ ਖਰਾਬ ਆ ਨਹੀਂ ਗੌਰ ਨਾਲ ਵੇਖਿਆ ਨਾ ਤੁਹਾਡਾ ਚਿਹਰਾ ਵੀ ਖਰਾਬ ਆ ਹੈਲੋ ਜੇ ਅੱਖਾਂ ਖਰਾਬ ਆ ਤੇ ਮੰਡੀ 'ਚ ਮੰਗੋ ਗਾਹਕ ਹੀ ਰਵੋ ਮਥਾਜਾਂ ਨੂੰ ਦਿੰਦੇ ਪੈਸੇ ਅੱਛਾ ਇਹ ਕਿਹੜਾ ਅਨਾਰ ਭਾਜੀ ਆ ਜਿਹਨੂੰ ਰੱਸੀ ਪਾਈ ਭੌਂਕਦਾ ਇਹ ਜਿਹੜਾ ਉਹਦੇ ਨਾਲ ਜ਼ਿਆਦਾ ਤੇ ਤੂੰ ਭੌਂਕਣ ਡਿਆ ਹੁਣ ਨਹੀਂ ਇਹ ਕਿਹੜਾ ਅਨਾਰ ਆ ਭਾਜੀ ਇਹ ਬਦਾਨਾ ਵਾ ਚਿੱਟਾ ਬੀ ਵਾਲਾ ਬੀ ਜਿਹੜਾ ਵੇ ਦੰਦ 'ਚ ਫਸ ਜਾਂਦਾ ਵੀਰੇ ਹੈਂ ਬਾੜਾਂ ਕਢਾ ਲਾ ਪਹਿਲਾਂ ਫੇਲ ਆ ਜੀ ਨਹੀਂ ਉਹ ਜਿਹੜਾ ਬੀਜ ਜਿਹਦੇ 'ਚ ਨਹੀਂ ਹੁੰਦਾ ਨਾ ਉਹ ਕਿਹੜਾ ਦਾਣਾ ਉਹ ਇੰਜ ਮੂੰਹ 'ਚ ਘੁਲ ਜਾਂਦਾ ਇੱਕਦਮ ਉਹ ਘੁਲ ਕੀ ਜਾਂਦਾ ਗ੍ਰੈਂਡਰ ਆ ਤੇਰੇ ਮੂੰਹ 'ਚ ਘੁਲ ਜਾਂਦਾ ਇੱਕਦਮ ਹੀ ਨਹੀਂ ਹੁੰਦਾ ਵਾਈਟ ਅਨਾਰ ਨਹੀਂ ਹੁੰਦਾ ਬਦਾਨਾ ਜਿਹਨੂੰ ਕਹਿੰਦੇ ਆ ਆਹਾਂ ਉਹ ਕਿਹੜਾ ਤੂੰ ਕਦੇ ਜ਼ਿੰਦਗੀ 'ਚ ਪਹਿਲਾਂ ਨਹੀਂ ਬਦਾਨਾ ਖਾਧਾ ਜੁਮੇ ਰਾਤਾਂ ਦਾ ਹੀ ਮੰਗਿਆ ਖਾਧਾ ਲੱਗਦਾ ਤੂੰ ਨਹੀਂ ਕਿਤੇ ਬਦਾਨਾ ਹੁੰਦਾ ਨਾ ਬਦਾਨਾ ਪੋਪਟ ਇੱਕ ਅਨਾਰ ਬਦਾਨਾ ਹੁੰਦਾ ਆਹੋ ਭਾਈ ਇੱਧਰ ਵੇਖ ਨਹੀਂ ਇੱਧਰ ਫੜ ਲਿਆ ਚੁੱਕ ਲਿਆ ਹੈਲੋ ਹਾਂ ਇਹ ਇਹ ਜਿਹੜਾ ਹਾਂ ਇਹ ਮੈਂ ਇੱਥੇ ਬਹਿ ਕੇ ਖਾਂਦਾ ਉੱਠ ਲਓ ਬਹਿ ਕੇ ਖਾਂਦਾ ਕੀ ਹੋਇਆ ਤੈਨੂੰ ਕਿਉਂ ਕੀ ਹੋਇਆ ਇਹ ਉੱਥੋਂ 2 ਕਿਲੋ ਲੈ ਤੇ ਘਰ ਜਾ ਕੇ ਬਹਿ ਕੇ ਖਾਈ ਤੇ ਸਾਰੀ ਸਿਹਤ ਜਿਹੜੀ ਆ ਮੰਡੀ 'ਚ ਬਣਾਉਣੀ ਆ ਇੱਕ ਇੱਕ ਅਨਾਰ ਨਾਲ ਚੱਲ ਇਹ ਦੇ ਦੇ 2 ਕਿਲੋ ਭਾਜੀ ਭਾਈ ਸਲਮਾਨ ਆ 2 ਕਿਲੋ ਭਾਈ ਸਲਮਾਨ ਤੋਲੋ ਜ਼ਰਾ ਜਿਹੜਾ ਸਹੀ ਆ ਨਾ ਉਹ ਦੇਣਾ ਤੁਹਾਡੀ ਮਿਹਰਬਾਨੀ ਇਹ ਕ੍ਰੇਟ ਉਰੇ ਫੜ ਲਿਆ ਹੈਂ ਉਰੇ ਲੈ ਆ ਕ੍ਰੇਟ ਕਿਉਂ ਕੀ ਗੱਲ ਕਿਉਂ ਕੀ ਗੱਲ ਵੇਚਣਾ ਨਹੀਂ ਭਾਜੀ 5-7 ਕਿਲੋ ਵਿੱਚ ਹੁੰਦਾ ਹੁਣ ਤੁਹਾਨੂੰ 2 ਕਿਲੋ 5-7 ਕਿਲੋ ਮੈਂ ਲੈ ਲਾਂਗਾ ਲੈ ਆ ਤੂੰ ਲਿਆ ਤੇ ਤੁਸੀਂ ਸ਼ੁਰੂ ਤੋਂ ਅਨਾਰ ਦਾ ਹੀ ਕੰਮ ਕੀਤਾ ਹਾਂਜੀ ਅਨਾਰ ਦਾ ਹੀ ਤੇ ਫਿਰ ਬਿਮਾਰ ਕਿਸ ਤਰ੍ਹਾਂ ਹੋ ਗਿਆ ਹੈਲੋ ਚਲੋ ਆ ਦਿਓ ਇਹ ਸਹੀ ਸਹੀ ਦਾਣੇ ਪਾਣੇ ਭਾਜੀ ਹਲੇ ਆਓ ਜੀ ਭਾਜੀ ਸਲਮਾਨ ਖਾਨ ਯਾਰ ਉਹ ਆਪ ਹੀ ਅਸੀਂ ਪਾਉਣ ਡਏ ਸੀ ਤੂੰ ਨਹੀਂ ਗਾਹ ਗਾਹ ਵੀ ਲੈ ਸਕਦਾ ਯਾਰ ਇਹਦੇ 'ਚ ਕਿਹੜਾ ਇਹ ਤੋਲੋ ਕਿੰਨੇ ਹੋ ਗਏ ਇਹ ਕੱਚਾ ਨਹੀਂ ਭਾਜੀ ਨਹੀਂ ਨਹੀਂ ਬਾਹਰੋਂ ਲੱਗਦਾ ਹੁੰਦਾ ਅੰਦਰੋਂ ਦਾਣਾ ਪੱਕਾ ਹੀ ਆ ਜਿੱਦਾਂ ਤੂੰ ਬਾਹਰੋਂ ਲੱਗਦਾ ਅੰਦਰੋਂ ਵੀ ਇੱਦਾਂ ਦਾ ਹੀ ਹੋਏਗਾ ਇਹ ਦੇਖ ਕਿੰਨੇ ਕਿਲੋ ਹੋ ਗਿਆ ਕਿੰਨਾ ਹੋ ਗਿਆ ਭਾਜੀ 2 ਕਿਲੋ ਹੋ ਗਿਆ ਹੱਥ ਵਾਲਾ ਪਾ ਕੇ ਹੱਥ ਵਾਲਾ ਕੱਢ ਕੇ 2 ਕਿਲੋ ਆ ਫੜ ਹੱਥ ਦਾ ਦਿੱਤਾ ਹੀ ਕੰਮ ਆਉਣਾ ਹੀ ਪਾ ਦੇ ਇੱਕ ਇਹਨੇ ਵੀ ਹੱਥ ਦੇ ਦਿੱਤੇ ਪੈਸੇ ਕਿੰਨੇ ਹੋ ਗਏ ਪੈਸੇ ਇਹਦੇ ਭਾਜੀ 1600 ਰੁਪਇਆ ਹੋ ਗਏ ਅੱਛਾ ਯਾਰ 1600 ਹੈਲੋ ਭਾਜੀ ਅੱਛਾ ਗੱਲ ਸੁਣੋ ਹਾਂਜੀ ਹੁਣ ਮੈਂ ਤੇਰੇ ਕੋਲ ਸੌਦਾ ਲਿਆ ਵਾ ਹਾਂਜੀ ਤੈਨੂੰ ਤੇਰੀ ਮਾਂ ਦੀ ਕਸਮ ਲੱਗੇ ਉਹ ਹੀ ਆ ਨਾ ਤੂੰ ਜਿਹੜਾ ਪਿੱਛੇ ਵੇਚ ਰਿਹਾ ਸੀ ਵੇਚ ਰਿਹਾ ਭਾਜੀ ਅਸੀਂ 4 ਭਰਾ ਵਾ ਇੱਥੇ ਮੰਡੀ ਦਾ ਹੀ ਕੰਮ ਕਰਦੇ ਮੈਨੂੰ 10 ਸਾਲ ਹੋ ਗਏ ਇੱਥੇ ਹੀ ਕੰਮ ਕਰਦੇ ਹਨ ਬਕਾਇਆ ਦੇਣ ਦਾ ਰਿਵਾਜ ਨਹੀਂ ਹੈਗਾ ਤੁਹਾਡੇ ਦਵਾ ਭਾਈ ਸਲਮਾਨ ਬਕਾਇਆ ਦਿਓ ਭਾਈ ਜਾਂ ਮੈਂ ਭਾਲ ਲੈ ਵਾਂ ਹੈ ਲੈ ਭਾਲ ਲੈਣ ਗਿਆ ਮੁੜ ਕੇ ਆਈ ਨਾ ਤੂੰ ਆ ਨੋਟ ਵੀ ਚੈੱਕ ਕਰ ਲੈਣੇ ਜਾਲੀ ਬੜੇ ਆਇਆ 1000 ਦਾ ਨੋਟ ਜਾਲੀ ਮਰੇ ਮੈਂ ਘਰ ਛਾਪਦਾ ਵਾਂ ਯਾਰ ਤੂੰ ਉਹ ਹੀ ਆ ਨਾ ਭਾਈ ਉਹ ਭਾਈ ਮੈਂ ਉਹ ਨਹੀਂ ਗਾ ਮੈਂ ਤੇ ਇੱਥੇ ਆਹ ਕੰਮ ਕਰਦਾ ਵਾਂ ਚਲੋ 100 ਰੁਪਇਆ ਤੁਹਾਨੂੰ ਰਾਇਤ ਹੋ ਗਈ ਆ ਮਿਹਰਬਾਨੀ ਜੀ ਜਿੱਦਾਂ ਦਾ ਮੂੰਹ ਉਹਦੇ ਬਦਾਮ ਲੈ ਕੇ ਖਾਈ ਜਾ ਕੇ ਭਾਈ ਸਲੇਮਾਨ ਅਲੱਗ ਉਹ ਅਨਾਰਾ ਜੋ ਪ੍ਰਾਫਿਟ ਦਿੰਦਾ ਨਾ ਇਹਨੂੰ ਫੇਰ ਲਵਲੀ ਲੈ ਕੇ ਦਿਓ ਚੱਲ ਭਾਗ ਜਾ ਕੰਮ ਕਰ
यार तू वही है ना वो नहीं हो भाई मैं वो नहीं गा कंधारी नारे चिट्टा नारे बियाला नारे कंधारी नारे गोगा केले बेच रहा गोगा सेब बेच रहा अनार बेच रहा अंगूर बेच रहा गोगा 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 ना हो गया थे गोगा भाई जी गड़ी शो जाना मेरे भाई भाई तू जिन्ने भूत है तू छलियावा की है तू भाई तेरे पैर ते नहीं बिंगे भाजी मंडी भी तू ही सी मैं नहीं जाना गड़ी शो।